हाँ जी, सत श्रीकाल जी, सारिया स्वागत है तुहाडा अपने अज के ब्लॉग दे विच। ते मित्रो, अज का दिन अपना पंजाब की धरती दे लास्ट दिन है। अज आपां चले अपने छुट्टियां नबेड़ के। आ देखो, इधर बैग वगैरह सारे अपने तैयार कर लिया अपने। तो इधर ही पे एक दो तीन चार ते पंजवें हैंड बैग, कपड़े लीड़े अपने सारे ओके तैयार हैं। बस बैठे भूआ नहीं बैठे हैं, तो मेरी बड़ी भैन बैठी आ, तो इधर मेरा छोटा जिहा भतीज बैठा है। अभी बस वेट करते हैं गड्डी की, अद्धे घंटे तक गड्डी आ जाना। तो आप गड्डी आने तो बाद अपनी घर की रवानगी, तो अपना सारी अपनी जर्नी जी इतों अपने पिंड तो लैके दिल्ली तक की होगी, दिल्ली तो इटली तक की सारी थोड़े शेयर करेंगे, जिते जिते आप खड़ा जिदा जिदा आप करा। तो तुम ब्लॉग के एंड तक जुड़े रहो, थोड़े का सारी जर्नी शेयर करेंगे आप। मन कहना रखी जाने जाता चंगा मैं सीगा। ना ना, कोई नहीं कोई नहीं, नहीं। ओ मेरे को बहुत अच्छे ने ए मेरे किसी काम नहीं आने, कोई काम नहीं, कोई ना। चंगा चंगा, ओके, प्यार दे इंसान ही जाके। हां जाके चंगा बात है। तो नहीं कहता ना तेरे ऐ नहीं मन भाई तो लगा ते जाने ये तो सी चुने में जाना बार है ना, जे मजबूरी ना हो ना फिर केड़ा जांदा। ठीक है चल, एरा मजबूरी जाना पेंदा, कोई मन कहना रखती है मेरा फोन कर दूं। चंगा अच्छा, ओके ओके, कहना नहीं मन लगे। ठीक है ठीक है, रोना नहीं है। हाँ मैं जाके जाके फोन में करूँगा, कोई गल नहीं। चंगा फिर सीगा जी, ओके जगदीप, मिल जाएंगे तुम फिर ब्याह में आवाज दे दूं, बाजी कर दिया ब्याह करेंगे तेरा। और प्यार दे जाएंगे, चलो फोन जल्दी करा, मार लो ठीक है, छेती करा मार लो। रल मिल के दो सारे बस है। चल अच्छा जी, ओके जी, ओके रल मिल के सारे। मित्र पहुंच गए फतेहगढ़ साहब पवित्र धरती से, आप नमस्कार के चला गए। सतनाम सच कि रविंद्र की हाल चाल है? ठीक है जी, चढ़ती कर रहा कि सर ठीक है, ओके चल। नौ बज गए, आप पहुंचे रस्ते के ना, आपको एक कैफे मिल गई। मैं महीना हो गया इन्हें मैंने किसी पास कैफे नहीं मिली पीने वास्ते, तो मैं क्या भी अच्छे मिली तो आप पी के भी जरूर जानी है। आप दो देखो बिल्कुल टाली मशीन लगी हुई है, तो ब्रदर लगे मैंने काम करने वाले कि मैं ठीक ठाक हो बनाए वाइया बनाया फिर कैंट जी कैडी बनाए पूरी रख के टाली पूरी टच दे गए एक्सप्रैस बना दे। मैं तो लाइव कॉफी बन रही इटालियन कॉफी, तो सरदार पीर बना रहे अपना है जी, शॉर्ट रखी मैं जमी है शॉर्ट आ शॉर्ट है, एक होर कर दे फिर ले भी रे आ फिर पहले कॉफी पिला मैं।
ਲੈ ਸਰ ਜੀ ਇੱਕਾ ਭਈਆ ਲੱਚੀ ਨਹੀਂ ਘੋੜੇ ਦੇ ਵਿੱਚ ਇਹ ਇਟਾਲੀਅਨ ਕਾਫੀ ਆ ਲੋੜੀ ਨੂੰ ਲਗੀ ਨਾ ਲੱਗਿਆ ਮਿਲ ਗਿਆ ਮੈਂ ਕਿਹਾ ਵੀ ਯਾਰ ਆਪਾਂ ਲੈ ਕੇ ਆਉਣੇ ਆ ਇਹ ਬੜਾ ਲਈ ਪਾ ਲਈਏ ਹਾਂ ਹਾਂ ਜ਼ਿਆਦਾ ਤਾਂ ਨਹੀਂ ਹੁੰਦੀ ਨਹੀਂ ਨਹੀਂ ਇਹਨੇ ਬਣਾ ਦੇਣੀ ਗੱਲ ਦੇਖੀ ਬੈਣ ਵਧੀਆ ਕਰੋ ਟੇਸਟ ਦੱਸੋ ਕਿਦਾਂ ਬਣੀ ਠੀਕ ਹੈ ਜੀ ਵਧੀਆ ਹੀ ਹੈ ਪੂਰਾ ਗਰੰਟ ਇਹਦੇ ਵਿੱਚ ਲੈ ਵੀ ਉਹੀ ਟੇਸਟ ਜਿਹੜਾ ਛੱਡ ਗਿਆ ਇਹਦੇ ਇਟਲੀ ਤੇ ਆਪਾਂ ਨੂੰ ਇਟਲੀ ਜਾਣ ਤੋਂ ਪਹਿਲਾਂ ਪੰਜਾਬ ਦੀ ਧਰਤੀ ਦੀ ਪੀਣ ਮਿਲ ਗਿਆ ਮੈਨੂੰ ਮਿਲੀ ਨਹੀਂ ਸਾਡੇ ਸ਼ਹਿਰ ਵਿੱਚ ਹੈ ਨਹੀਂ ਜਿੱਦਾਂ ਅੱਛਾ ਜੀ ਹਾਂ ਹੁਣ ਕੇ ਸ਼ਹਿਰ ਪਰ ਆਪਣੇ ਟੱਚ ਵਿੱਚ ਹੈ ਹਾਂ ਟੱਚ ਜਿਹਨੇ ਕੋਈ ਮਤਲਬ ਆਪਣੀ ਨਿਗਾਹ ਨਹੀਂ ਚੀਜ਼ ਦੇ ਮਤਲਬ ਪੈਂਦੀ ਹੈ ਨਾ ਇੱਥੇ ਪੈ ਗਈ ਮੈਂ ਚੱਲ ਠੀਕ ਹੈ ਦੇਖੀਏ ਤੇ ਮਿੱਤਰੋ ਆਪਾਂ ਨੇ ਗੱਡੀ ਆਪਣੀ ਹੁਣ ਸ਼ੰਭੂ ਬਾਰਡਰ ਤੋਂ ਨਾ ਅੱਜ ਤੋਂ ਸਾਈਡ ਦੇ ਰੋਡ ਤੋਂ ਪਾ ਲਈ ਕਿਹੜਾ ਵੀ ਪਟਿਆਲਾ ਰੋਡ ਕਿਹੜਾ ਨਾ ਇਹ ਪਟਿਆਲਾ ਘਨੌਰ ਵਾਲਾ ਹੁੰਦਾ ਜੀ ਪਟਿਆਲਾ ਘਨੌਰ ਰੋਡ ਤੇ ਗੱਡੀ ਪਾ ਲਈ ਕਿਉਂ ਹਲੇ ਵੀ ਇੱਥੇ ਬਾਰਡਰ ਦੇ ਉੱਤੇ ਆਪਣੇ ਪੁਲਿਸ ਲੱਗੀ ਹੋਈ ਆ ਕਿਸਾਨ ਬੈਠੇ ਨੇ ਆਪਣੇ ਹਲੇ ਵੀ ਇਹਨੂੰ ਅੰਗਰੇਜ਼ ਤੱਕ ਨਹੀਂ ਜਾਣ ਦਿੱਤਾ ਜਾਂਦਾ ਤੁਹਾਨੂੰ ਸਾਰੀ ਗੱਲਬਾਤ ਪਤਾ ਹੀ ਹੈ ਬਾਕੀ ਤਾਂ ਖਬਰਾਂ ਸਾਰੇ ਬੰਦੇ ਸੁਣਦੇ ਰਹਿੰਦੇ ਆਪਾਂ ਪਰ ਦਿੱਲੀ ਜਾਣ ਦਾ ਰੂਟ ਹੈ ਇਹ ਇੱਥੋਂ ਹੀ ਪੈਂਦਾ ਵੀ ਜਦੋਂ ਸ਼ੰਭੂ ਬਾਰਡਰ ਆ ਗਿਆ ਉਹ ਤੋਂ ਸੱਜੀ ਪਾਸੇ ਟਰਨ ਕਰ ਲਿਆ ਸੀ ਘਨੌਰ ਤੇ ਪਟਿਆਲੇ ਰੋਡ ਤੋਂ ਆਪਾਂ ਗੱਡੀ ਪਾ ਲਈ ਆ ਇਧਰ ਨੂੰ ਕਿ ਜਾਣੀਆਂ ਗੱਡੀਆਂ ਤੇ ਬਾਕੀ ਦੇਖੋ ਜਿਹੜਾ ਪਿੰਡਾਂ ਵਿੱਚ ਰੋਡ ਆਪਾਂ ਜਾਂਦੇ ਹਾਂ ਦਿੱਲੀ ਨੂੰ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ ਵਿਚ ਨਾ ਜਿਹਦਾ ਆਪਾਂ ਰਾਤ ਨੂੰ ਜਾਂਦੇ ਹਾਂ ਤਾਂ ਰਾਤ ਨੂੰ ਸ਼ਾਇਦ ਆਪਾਂ ਨੂੰ ਟ੍ਰੈਫਿਕ ਘੱਟ ਮਿਲਦੀ ਹੋਵੇ ਪਰ ਜੇ ਆਪਾਂ ਦਿਨ ਵਿੱਚ ਜਾਣਾ ਨਾ ਜਿਹੜੇ ਸਾਈਡ ਆਪਣੇ ਲਿੰਕ ਰੋਡ ਤੋਂ ਆਪਾਂ ਸ਼ਾਰਟਕਟ ਜਾਂਦੇ ਆਪਾਂ ਤਾਂ ਟ੍ਰੈਫਿਕ ਬਹੁਤ ਜ਼ਿਆਦਾ ਮਿਲਦੀ ਲੋਕਲ ਟ੍ਰੈਫਿਕ ਮਿਲਦੀ ਆ ਟਰੱਕ ਵੀ ਚੱਲ ਪੈਂਦੇ ਆ ਤੇ ਸਮਾਂ ਲੱਗਦਾ ਆਪਾਂ ਨੂੰ ਘੰਟਾ ਦੋ ਘੰਟਾ ਐਕਸਟਰਾ ਲੈ ਕੇ ਚੱਲਣਾ ਚਾਹੀਦਾ ਬਈ ਮਿੱਤਰ ਹੁਣ ਪਹੁੰਚ ਗਏ ਆਪਾਂ ਕੁਰਸ਼ੇਤਰ ਭੁੱਖ ਲੱਗੀ ਸੀ ਬਹੁਤ ਜ਼ਿਆਦਾ 11:15 ਹੋ ਗਏ ਤੇ ਆ ਦੇਖੋ ਮੈਂ ਤੁਹਾਨੂੰ ਇੱਕ ਚੀਜ਼ ਖਾਣਾ ਹੈ ਅਸੀਂ ਦਿੱਲੀ ਨੂੰ ਚੱਲੇ ਹਾਂ ਤੇ ਸਾਨੂੰ ਘਰਦਿਆਂ ਨੇ ਜਾਣ ਲੱਗੇ ਨਾ ਪਰੌਂਠੇ ਪੈਕ ਕਰਕੇ ਦਿੱਤੇ ਆਲੂ ਵਾਲੇ ਘਰ ਦੇ ਹੱਥਾਂ ਨਾਲ ਬਣਾ ਕੇ ਬੇਬੇ ਨੇ ਆ ਖਾ ਕੇ ਜਿਹੜਾ ਇੱਕ ਵੱਜ ਗਿਆ ਤੇ ਇਹਦੇ ਦੋ ਦੋ ਤਿੰਨ ਤਿੰਨ ਜਾਂਦੀ ਜਾਂਦੀ ਦੇ ਵਿੱਚ ਨਵੇੜੇ ਆਨੰਦ ਹੋ ਗਿਆ ਹੁਣ ਆਪਾਂ ਇੱਥੇ ਰੁਕਦੇ ਹਾਂ ਨਾਲ 5-7 ਮਿੰਟ ਲੱਤਾਂ ਵਾਂਗੇ ਸਿੱਧੇ ਕਰਦੇ ਆਂ ਆਪਣੀਆਂ ਤੇ ਨਾਲੇ ਪੀਣਾ ਕੁੱਲੜ ਚਾਹ ਪਹੁੰਚਿਆ ਜੀ ਗੋਲਡਨ ਹੱਟ ਦੇ ਉੱਤੇ ਦੱਸਾ ਜੀ ਕੁੱਲੜ ਚਾਹ ਪੀਣੀ ਕਿ ਵੀਰੇ ਕੁੱਲੜ ਚਾਹ ਲਓ ਇਹਨੂੰ ਕਹਿੰਦੇ ਕੁੱਲੜ ਮਿੱਟੀ ਦੇ ਬਰਤਨ ਕਿਤਨੀ ਕਰਨੀ ਸਰ ਇਹ ਕਰ ਦਿਓ ਪਹਿਲੇ ਇਹਨੂੰ ਕਹਿੰਦੇ ਕੁੱਲੜ ਤੇ ਇਹ ਚ ਪੀਣੀ ਆਪਾਂ ਚਾਹ ਪਾ ਕੇ ਚਾਹ ਬਣਾਉਂਦੇ ਕੁੱਲੜ ਚਾਹ ਓਕੇ ਵੀਰੇ ਸਮੈਲ ਦੇਖ ਕਰ ਦੇ ਵੀ ਖੋਰ ਕਰ ਦੇ ਥੈਂਕ ਯੂ ਵੈਰੀ ਵੈਰੀ ਮੱਚ ਚੱਕ ਬਈ ਕੁੱਲੜ ਚਾਹ ਲੈ ਵੀਰੇ 95 ਰੁਪਈਏ ਕਿਵੇਂ ਲੱਗੀ ਹਾਂਜੀ ਬਹੁਤ ਟੇਸਟੀ ਵਧੀਆ ਤੇ ਇਹ ਵਾਲਾ ਢਾਬਾ ਮਿੱਤਰੋ ਰਾਮ ਸਿੰਘ ਰਾਣੇ ਦਾ ਹੈ ਜਿਹੜਾ ਕਿ ਜਦੋਂ ਪਹਿਲਾਂ ਆਪਣਾ ਕਿਸਾਨੀ ਅੰਦੋਲਨ ਹੋਇਆ ਸੀਗਾ ਦਿੱਲੀ ਦੇ ਵਿੱਚ ਤਾਂ ਲਾਗੇ ਪਾਸ ਵਾਲੇ ਸਾਰਿਆਂ ਨੇ ਆਪਣੇ ਆਪਣੇ ਢਾਬੇ ਹੋਟਲ ਬੰਦ ਕਰਤੇ ਸੀਗੇ ਸਿਰਫ ਇੱਕ ਰਾਣੀ ਵੀਰ ਨੇ ਆਪਣਾ ਹੋਟਲ ਖੁੱਲ੍ਹਾ ਰੱਖਿਆ ਜਿਹਦੇ ਵਿੱਚ ਕਿਸਾਨਾਂ ਵਾਸਤੇ ਖਾਣ ਪੀਣ ਨੂੰ ਵੀ ਅਤੇ ਬਾਥਰੂਮ ਜਾਣ ਆਉਣ ਦਾ ਪੂਰਾ ਪ੍ਰਬੰਧ ਕਰਕੇ ਰੱਖਿਆ ਅਤੇ ਵੀਰ ਦੇ 3 ਢਾਬੇ ਨੇ ਇੱਕ ਦਿੱਲੀ ਦੇ ਵਿੱਚ ਹੈ ਇੱਕ ਇਹ ਵਾਲਾ ਅਤੇ ਇੱਕ ਪੰਜਾਬ ਦੇ ਵਿੱਚ ਵੀ ਹੈਗਾ ਅਤੇ ਆਪਾਂ ਨੂੰ ਆਉਣ ਜਾਣ ਲੱਗੇ ਇੱਦਾਂ ਦੇ ਵੀਰਾਂ ਦੇ ਢਾਬੇ 'ਤੇ ਰੁਕ ਕੇ ਰੋਟੀ ਪਾਣੀ ਖਾਣੀ ਚਾਹੀਦੀ ਆ ਜਿਹੜਾ ਸਾਡੇ ਕਿਸਾਨਾਂ ਦੇ ਨਾਲ ਸਾਡੇ ਪੰਜਾਬੀਆਂ ਦੇ ਨਾਲ ਖੜਦਾ ਸਾਡਾ ਹੀ ਫਰਜ਼ ਬਣਦਾ ਉਹਨਾਂ ਨਾਲ ਖੜਨ ਦਾ ਅਤੇ ਬੜਾ ਚੰਗਾ ਲੱਗਿਆ ਯਾਰ ਸੋਚਿਆ ਸੀ ਕਦੋਂ ਵੀ ਇਨ ਫਿਊਚਰ ਕਦੇ ਸਮਾਂ ਲੱਗਿਆ ਤਾਂ ਜ਼ਰੂਰ ਆਪਾਂ ਵੀਰ ਢਾਬੇ ਰੁਕ ਕੇ ਜਾਵਾਂਗੇ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀਗਾ ਅਤੇ ਪਰ ਉੱਥੇ ਖੈਰ ਨਹੀਂ ਜਾਣ ਦਾ ਮੌਕਾ ਮਿਲਿਆ ਦਿੱਲੀ ਦੇ ਵਿੱਚ ਪਰ ਇੱਥੇ ਰੁਕੇ ਬੜਾ ਚੰਗਾ ਲੱਗਿਆ ਚਾਹ ਵੀ ਬਹੁਤ ਸਵਾਦ ਸੀਗੀ ਅਤੇ ਮਜ਼ਾ ਆ ਗਿਆ ਅਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਟਾਈਮ 11:37 ਹੋ ਗਏ ਅਤੇ ਬਸ ਗੱਡੀ ਆਪਣੀ ਟੱਪ ਟੱਪ ਜਾ ਰਹੀ ਆ ਕਿੰਨਾ ਟਾਈਮ ਲੱਗੂ ਵੀਰੇ ਹੋਰ ਟਾਈਮ ਤਾਂ ਜੀ ਦੇਖੋ ਆਪਾਂ ਨੂੰ ਵੀ ਕੰਮ 4 ਘੰਟੇ ਲੱਗਣਗੇ ਓਕੇ ਜੀ ਅਤੇ ਆਪਾਂ ਮਿੱਤਰੋ ਪਹੁੰਚ ਗਏ ਗੋਲਡਨ ਹੱਟ ਦੇ ਜਿੱਥੇ ਨਾ ਜਦੋਂ ਕਿਸਾਨੀ ਅੰਦੋਲਨ ਧਰਨਾ ਲੱਗਿਆ ਵਾ ਸੀਗਾ ਅਤੇ ਇੱਥੇ ਆਪਣੇ ਵੀਰ ਨੇ ਛੱਡਿਆ ਵੀ ਸਾਰਾ ਹੋਟਲ ਖੁੱਲ੍ਹਾ ਛੱਡਤਾ ਇੱਦਾਂ ਹੀ ਵੀ ਜਿਹੜਾ ਮਰਜ਼ੀ ਕਿਸਾਨ ਵੀਰ ਆਵੇ ਅਤੇ ਬਾਥਰੂਮ ਯੂਜ਼ ਕਰੇ ਖਾਣਾ ਪੀਣਾ ਬਣਾਉਂਦੇ ਹਾਂ ਖਾਂਦੇ ਹਾਂ ਪੂਰਾ ਖੁੱਲ੍ਹਾ ਰੱਖਿਆ ਵਾ ਸੀਗਾ ਅਤੇ ਆਪਾਂ ਉਹ ਢਾਬੇ 'ਚ ਆਏ ਹਾਂ ਅਤੇ ਜਾਣ ਲੱਗੇ ਜਦੋਂ ਅੰਦੋਲਨ ਜਿੱਤ ਕੇ ਗਏ ਆਪਣੇ ਕਿਸਾਨ ਅਤੇ ਜਾਣ ਲੱਗੇ ਨਾ ਇੱਕ ਟਰੈਕਟਰ ਮੈਸੀ ਟਰੈਕਟਰ ਆਪਣੇ ਵੀਰ ਨੂੰ ਗਿਫਟ ਕਰਕੇ ਗਏ ਸੀਗੇ ਉਹ ਵੀ ਅੰਦਰ ਖੜ੍ਹਾ ਮੈਂ ਤੁਹਾਨੂੰ ਉਹ ਵੀ ਦਿਖਾਉਂਦਾ ਗੋਲਡਨ ਹੱਟ ਲੋ ਵੇ ਤਾਂ ਖੜ੍ਹਾ ਐਂਟਰੀ 'ਤੇ ਖੜ੍ਹਾ ਮੈਸੀ ਟਰੈਕਟਰ ਜਿਹੜਾ ਕਿਸਾਨ ਅੰਦੋਲਨ ਵਿੱਚ ਨਾ ਦੇ ਗਏ ਸੀਗਾ ਦੇਖੋ ਜੈ ਜਵਾਨ ਜੈ ਕਿਸਾਨ ਓਕੇ ਉੱਧਰ ਗਏ ਲੋ ਗੋਲਡਨ ਹੱਟ 'ਤੇ ਆਪਾਂ ਪਹੁੰਚ ਗਏ ਹਾਂ ਕਰੋ ਵੀ ਆਰਡਰ
ਆਪਾਂ ਆਰਡਰ ਕੀਤਾ ਸੀ ਮਸਾਲਾ ਪਨੀਰ ਤੇ ਨਾਲ ਆਪਣਾ ਰਾਇਤਾ ਨਾਲ ਦੇਖੋ ਸੌਸ ਹੈ ਤੇ ਨਾਲ ਆਪਣੇ ਪਿਆਜ਼ ਤੇ ਨਾਲ ਰੋਟੀ ਨੋ ਫਾਰਮਰਸ ਨੋ ਫੂਡ ਹੁਣ ਤਾਂ ਭੁੱਖ ਲੱਗੀ ਹੈ ਹੁਣ ਤਾਂ ਭੁੱਖ ਲੱਗੀ ਹਾਂਜੀ ਰੋਟੀ ਖਾ ਤਾਂ ਲਈ ਜੀ ਲੱਗੇ ਹੁਣ ਹੈ ਥੋੜਾ ਥੋੜਾ ਜਿਹਾ ਦਿਲ ਲੱਗ ਗਿਆ ਜੀ ਹੁਣ ਹੁਣ ਅੱਗੇ ਤਾਂ ਦਿਸਣ ਲੱਗ ਗਿਆ ਜੀ ਹੁਣ ਪ੍ਰਸ਼ਾਦ ਦਿਸਣ ਲੱਗ ਗਿਆ ਜੀ दिल्ली हवाई अड्डे से इंटरनेशनल इंदिरा गांधी एयरपोर्ट मारो तो नहीं करो चेक आले दुआले का व्यू और थोड़ा सूझ थोड़ी प्रॉब्लम क्रिएट कर रहे सामने आता ना इधर बस अंदर एंट्री करा के हम आप अज का ब्लॉग इतने बंद करते हैं जो अभी जर्नी थी इतने तक रखा तो जी नैक्सट जर्नी अपनी दिल्ली एयरपोर्ट तो चीन एयरपोर्ट तक की होगी वह अगले ब्लॉग तो देखने को मिलेगी जे तुम अपना अज का ब्लॉग पसंद आया तो लाइक करो शेयर करो तो कमेंट करो चैनल सबसक्राइब करो बैल आइकन करो क्लिक सवेरे मिलते हैं सोने ब्लॉग के पर यार घर छड़ना परिवार छड़ना बहुत औखा है ना घर छड़ने सौखे नहीं बड़े औखे ने मजबूरी छड़ा ने तो खिंच रहे हो कम यार लव यू सारे कल मिलते हैं।